میرے پیارے نبی صلی اللہ علیہ وسلم بیماری دی حالت اندر حضرت عائشہ دے حجرے دے اندر امی عائشہ فرما دیا نے، امام بخاری نے اپنی صحیح اندر روایت نقل فرمائی ہے، کہندیاں نے مات نبی صلی اللہ علیہ وسلم فی بیتی و فی یومی و رأسہ بین سحری و نحری، میرے پاک پیغمبر میری باری والے دن میرے حجرے دے اندر اپنے رب کول جانے دی تیاری فرما رہے نے، میرے نبی دا سر میرے کلیجے نال لگیا ہویا سی، امی فرما دیاں نے رات ادھی رات ڈھل گئی ہے، میرے نبی دی تکلیف ود گئی ہے، امی فرما دیاں نے میں پورے گھر اندر نظر ماری، گھر اندر نہ ہی چراغ موجود ہے نہ ہی چراغ بالن واسطے تیل ہی موجود ہے، پڑوسن نو آواز دے کے کہندیاں نی بہنے مینوں تھوڑا جنا تیل ہی ادھارا دے دے، میں جان دیواری دیا جلا کے رج رج کے اپنے محبوب دا دیدار تے کر لواں، ایویں طرح رات گزاری، سویر ہوئی حسن و حسین موجود نے، سیدہ فاطمہ موجود نے، میرے نبی دیاں بیویاں دعائیں کر رہی نے، حضرت عائشہ فرما دیاں میں اپنے پیارے محبوب نو کوڑیاں نال تامیاں ہویا، آسمان اپنے ہاتھ بلند کر دیا نے، یعنی نے آج کے بل بس رب الناس واشفی انت الشافی لا شفا الا شفا کا شفا لا یغادر سقما، رب جہانا دیا لوگاں نو شفا دے دینا ہے، اللہ میرے محمد نو بھی شفا تھا فرما چھڈ، اتنے تائی میرے نبی دے ہاتھ صدیق اے کائنات دے ہتھاں وچ آ گئے، آ فرماؤندے نے عائشہ دعا دی بس کر دے، دعا دے ویلے لنگ گئے نے، ہن میری نبض حکیمہ دے حکیم نے پھڑ لئی ہے، دنیا کولوں جی بھر گیا ہے، اللہ کول جانے تے جی کردا ہے، اللہ نوں ملاقات کرن واسطے دل کردا ہے، اللہم الرفیق الاعلی بل الرفیق الاعلی، اعلی دوست نوں ملنا چاہنا ہے، اسے تے منظر نوں میرے استاداں خطیب ایشیا و یورپ بیان کیتا ہے نا، فرماندے نے 12 ربیع دی صبح نور اجالا سی، پڑھ دے محمد پیارے اللہم بالرفیق الاعلی سی، 12 ربیع دی صبح عائشہ نے ہاتھ چکے منگ دی دعاواں، اللہ میرے محمد تائیں دے دے شفاواں، او لوگو دنیا یاد کرے گی خطیب ایشیانو، ہاں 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 کئی بندے اجے بھی ٹوچ رہندے نے بیچارے پوچھدے نے ہیں اللہ، تے کئی بندے ہن وی قاری صاحب نو اتنا پروٹوکول دیندے نے، اتنا جناب اپنے جلسیاں چ بلاندے نے، کئی بندے میرے تو پوچھدے نے جی قاری صاحب تقریرا کردے پھردے نے، اجے ٹھیک نے اجے ہے نے، مطلب انتظار چ نے، اللہ واہ جی واہ، او سنیو نا واسطے دعاواں کریا کرو، یہو جا بندہ نہیں ملے گا جلدی نال، قاری عبدالحفیظ صاحب فیصلہ آبادی روز روز نہیں جم دیا، صدیاں بعد قاری عبدالحفیظ پیدا ہوندے نے، اللہ اکبر دنیا ترسے گی، جی میرے سونے ویر اللہ اکبر اللہ اللہ، میں عرضے کر رہا سا استاداں دی بات نو دہرا رہا کہ استاد جی فرما دے نے کہ 12 ربیع دی صبح نور اجالا سی، پڑھ دے محمد پیارے اللہم بالرفیق الاعلی سی، 12 ربیع دی صبح عائشہ نے ہاتھ چکے منگ دی دعاواں، اللہ میرے محمد تائیں دے دے شفاواں، حکم میرے اللہ دا پورا ہون والا سی، 12 ربیع دی صبح ہتھاں وچ ہتھ آ گئے نور الہدا دے، نور الہدا نور ہدایت کون نے، حضرت محمد، ہدایت دی روشنی ہدایت دا نور، ہتھاں وچ ہتھ آ گئے
ਨੂਰੁਲ ਹੁਦਾ ਦੇ ਬਸ ਕਰ ਦੁਆ ਦੀ ਐਸਾ ਵਕਤ ਆ ਗਏ ਕਜ਼ਾ ਦੇ ਹੁਕ ਮੇਰੇ ਅੱਲਾ ਦਾ ਟਲਣ ਵਾਲਾ ਸੀ ਬਾਰਾਂ ਰਬੀ ਦੀ ਸੁਬਹੋ ਮਾਂ ਫਾਤਿਮਾ ਆਈ ਵੇਂਦੀ ਅੱਬਾ ਪਿਆਰਾ ਵਾ ਕਰ ਬਾਬੀ ਕਿੱਡਾ ਦੁੱਖ ਹੈ ਭਾਰਾ ਆ ਗਿਆ ਨੇੜੇ ਨੇੜੇ ਅਜਲ ਪਿਆਲਾ ਸੀ ਬਾਰਾਂ ਰਬੀ ਦੀ ਸੁਬਹੋ ਕਹਿੰਦਾ ਬਿਲਾਲ ਸੋਹਣਿਆ ਮੈਂ ਮਰ ਜਾਵਦਾ ਤੁਹਾਡੀ ਜੁਦਾਈ ਵਾਲਾ ਸਦਮਾ ਨਾ ਪਾਵਦਾ ਜ਼ਿੰਦਾ ਹਮੇਸ਼ਕਾਰੀ ਰੱਬ ਤਾਲਾਈ ਬਾਰਾਂ ਰਬੀ ਦੀ ਸੁਬਹੋ ਨੂਰ ਉਜਾਲਾ ਸੀ ਪੜਦੇ ਮੁਹੰਮਦ ਪਿਆਰੇ ਅੱਲਾਹੁਮ ਅਰਫੀਕ ਅਲਆਲਾ ਬਲਿਰ ਰਫੀਕ ਅਲਆਲਾ ਆਲਾ ਦੋਸਤ ਨੂੰ ਮਿਲਣਾ ਚਾਹਨਾ ਉਹਦੀ ਮੁਲਾਕਾਤ ਵਾਸਤੇ ਬੇਤਾਬਾਂ ਇਤਨੇ ਤਾਈਂ ਸੱਯਦਾ ਫਾਤਿਮਾ ਅਰਜ਼ ਕਰਦੀਆਂ ਬਾਬਾ ਬਾਰ ਬਾਰ ਕੋਈ ਬੂਆ ਖਟਖਟਾਂਦਾ ਏ ਜਾ ਕਰਕੇ ਵੇਨੀਆਂ ਤੇ ਨਜ਼ਰ ਕੋਈ ਨਹੀਂ ਆਂਦਾ ਫਰਮਾਇਆ ਬੇਟੀ ਉਹ ਜਿਹੜਾ ਕਦੇ ਖਾਲੀ ਨਹੀਂ ਜਾਇਆ ਕਰਦਾ ਬਿਰਾਵਾਂ ਦੀਆਂ ਬਾਵਾਂ ਫਲ ਜਾਂਦਾ ਏ ਬੱਚੇ ਯਤੀਮ ਕਰ ਜਾਂਦਾ ਏ ਵਾਲਦੈਨ ਦੀਆਂ ਗੋਦੀਆਂ ਵਿੱਚੋਂ ਸੋਹਣੇ ਸੋਹਣੇ ਫੁੱਲ ਖੋ ਲੈ ਜਾਂਦਾ ਏ ਬੇਟੀ ਤੇਰੇ ਅੱਬੇ ਨੂੰ ਲਵਣ ਵਾਸਤੇ ਆਇਆ ਮਗਰ ਅੰਦਰ ਉਦੋਂ ਆਏਗਾ ਜਦੋਂ ਤੇਰਾ ਅੱਬਾ ਮੁਹੰਮਦ ਆਉਣੇ ਦੀ ਇਜਾਜ਼ਤ ਦੇਗਾ ਲਾ ਐਵੇਂ ਲੋਕ ਭਾਈ ਭਾਈ ਵੱਡੇ ਭਰਾ ਵਰਗੇ ਇਲਜ਼ਾਮ ਇੱਕ ਦੂਸਰੇ ਤੇ ਲਾਉਂਦੇ ਰਹਿੰਦੇ ਨੇ ਸੁਣੋ ਲੋਗੋ ਮੇਰੇ ਨਬੀ ਦਾ ਦੁਨੀਆ ਤੇ ਤਸ਼ਰੀਫ ਲਿਆਉਣਾ ਵੀ ਬੇਮਿਸਾਲ ਹਜ਼ਰਤ ਦਾ ਦੁਨੀਆ ਤੋਂ ਤਸ਼ਰੀਫ ਲੈ ਜਾਣਾ ਵੀ ਬੇਮਿਸਾਲ ਕੌਣ ਹੈ ਜਿਹਦੀ ਇਜਾਜ਼ਤ ਨਾਲ ਮਲਕੁਲ ਮੌਤ ਅੰਦਰ ਆਉਂਦਾ ਹੈ ਕਿਉਂ ਜੀ ਇਹ ਜੇ ਸਾਰੇ ਜੱਗ ਦੇ ਵੱਡੇ ਭਰਾ ਮਿਲ ਜਾਣ ਸਾਰੇ ਜੱਗ ਦੇ ਔਲੀਆ ਅੱਲਾ ਮਿਲ ਜਾਣ ਸਾਰੇ ਜੱਗ ਦੇ ਅਜ਼ਮਤਾਂ ਵਾਲੇ ਮਾਈ ਬਾਪ ਮਿਲ ਜਾਣ ਸਾਰੇ ਦੇ ਸਾਰੇ ਅੰਬੀਆ ਮਿਲ ਜਾਣ ਸਾਰਾ ਜੱਗ ਰਲ ਕੇ ਵੀ ਸੁਣਿਆ ਕਾ ਜਨਾਬੇ ਮੁਹੰਮਦ ਵਰਗਾ ਨਹੀਂ ਹੋ ਸਕਦਾ ਹੈ ਜੇ ਮੇਰੇ ਨਬੀ ਜੀ ਜਿੱਤਨੇ ਤਾਈਂ ਜਿਬਰੀਲ ਆ ਗਏ ਆ ਕੇ ਫਰਮਾਉਂਦੇ ਨੇ ਸੋਹਣਿਆ ਅੱਲਾ ਨੇ ਖਲਿਆ ਅੱਲਾ ਫਰਮਾਉਂਦੇ ਨੇ ਮੇਰੇ ਮਹਿਬੂਬ ਕੋਲੋਂ ਪੁੱਛੋ ਅਗਰ ਦੁਨੀਆ ਤੇ ਰਹਿਣਾ ਚਾਹੁੰਦੇ ਨੇ ਤੇ ਸਦਾ ਰਹਿ ਰਵਣ ਤੇ ਮਲਕੁਲ ਮੌਤ ਨੂੰ ਆਖੋ ਵਾਪਸ ਚਲਿਆ ਆਵੇ ਮੇਰਾ ਮਹਿਬੂਬ ਦੁਨੀਆ ਤੇ ਰਹਿਣਾ ਚਾਹੁੰਦੇ ਨੇ ਅੱਲਾਹੁ ਅਕਬਰ ਜੇ ਮੇਰੇ ਕੋਲ ਆਉਣਾ ਪਸੰਦ ਕਰਦੇ ਨੇ ਫਿਰ ਮਲਕੁਲ ਮੌਤ ਬਾਹਰ ਇੰਤਜ਼ਾਰ ਕਰ ਰਿਹਾ ਹੈ ਉਹਨੂੰ ਅੰਦਰ ਆਉਣ ਦੀ ਇਜਾਜ਼ਤ ਫਰਮਾ ਦਿਓ ਮੇਰੇ ਨਬੀ ਤੇ ਪਹਿਲੇ ਹੀ ਅੱਲਾ ਦੀ ਮੁਲਾਕਾਤ ਵਾਸਤੇ ਬੇਤਾਬ ਸਨ ਮੇਰੇ ਨਬੀ ਕਹਿੰਦੇ ਨੇ ਦੁਨੀਆ ਕੋਲੋਂ ਜੀ ਭਰ ਗਿਆ ਹੈ ਮੈਂ ਤੇ ਆਪਣੇ ਸੋਹਣੇ ਦੋਸਤ ਨੂੰ ਆਪਣੇ ਅੱਲਾ ਨੂੰ ਮੁਲਾਕਾਤ ਵਾਸਤੇ ਅੱਲਾ ਕੋਲ ਜਾਣਾ ਚਾਹੁੰਦਾ ਮੇਰੇ ਨਬੀ ਨੇ ਇਜਾਜ਼ਤ ਫਰਮਾਈ ਹੈ ਇਵੇਂ ਹੱਥ ਅੱਗੇ ਵੱਧਦਾ ਚਲਾ ਗਿਆ ਮਲਕੁਲ ਮੌਤ ਅੰਦਰ ਆਏ ਮੇਰੇ ਨਬੀ ਨੇ ਹੱਥ ਵਧਾਇਆ ਜਿਵੇਂ ਕਿਸੇ ਨਾਲ ਮੁਸਾਫਾ ਕਰੀਦਾ ਹੈ ਅਦਰਾ ਦਾਤ ਹੌਲੇ ਹੌਲੇ ਇਵੇਂ ਉਤੰਗ ਹੁੰਦਾ ਚਲਾ ਗਿਆ ਮੇਰੇ ਨਬੀ ਗੁਲਾਮਾਂ ਲੌਂਡੀਆਂ ਦੇ ਹਕੂਕ ਬਿਆਨ ਫਰਮਾ ਰਹੇ ਨੇ ਮੀਆਂ ਬੀਬੀ ਦੇ ਹਕੂਕ ਬਿਆਨ ਫਰਮਾਏ ਔਲਾਦ ਵਾਲਦੈਨ ਦੇ ਉਸਤਾਦਾਂ ਸ਼ਗਿਰਦਾਂ ਖਤੀਬਾਂ ਤੇ ਸਾਮੀਨ ਦੇ ਜੋ ਜਨਾਬ ਅਖਲਾਕ ਆਦਾਬ ਸਿਖਾਏ ਨੇ ਮੇਰੇ ਨਬੀ ਆਪਣੀਆਂ ਨਸੀਹਤਾਂ ਜਾਰੀ ਔਰ ਸਾਰੀ ਫਰਮਾਏ ਹੋਏ ਮੇਰੇ ਨਬੀ ਦਾ ਤੁਣ ਹੌਲੇ ਹੌਲੇ ਥੱਲੇ ਆਉਣਾ ਸ਼ੁਰੂ ਹੋਇਆ ਅੱਲਾ ਦੇ ਨਬੀ ਦੀ ਰੂਹ ਪਰਵਾਸ ਹੋਣਾ ਸ਼ੁਰੂ ਹੋਈ ਹੈ ਦਮ ਰੁਖਸਤ ਹੋਣੇ ਸ਼ੁਰੂ ਹੋਏ ਹਜ਼ਰਤ ਨੇ ਸਾਰੀਆਂ ਗੱਲਾਂ ਮੁਕਾ ਕੇ ਆਖਰੀ ਜ਼ਰੂਰੀ ਬਾਤ ਕਹੀ ਆ ਫਰਮਾਉਂਦੇ ਨੇ ਅਸਲਾਤ ਅਸਲਾਤ ਨਮਾਜ਼ ਨਮਾਜ਼ ਲੋਗੋ ਨਮਾਜ਼ ਦਾ ਫਿਕਰ ਕਰਿਆ ਜੇ ਮੇਰੇ ਨਬੀ ਦਾ ਥੱਲੇ ਆ ਗਿਆ ਅੰਮੀ ਫਰਮਾਉਂਦੀਆਂ ਨੇ ਮੈਂ ਸਮਝ ਗਈ ਮੇਰੇ ਨਬੀ ਜਾਨਣਾ ਤੋਂ ਕੁਛ ਫਰਮਾ ਗਏ ਨੇ ਇੰਨਾ ਲਿਲਾਹਿ ਵ ਇੰਨਾ ਇਲੈਹਿ ਰਾਜਿਊਨ ਮੇਰੇ ਪਿਆਰੇ ਨਬੀ ਦੀ ਜ਼ੌਜਾ ਮੁਹਤਰਮਾ ਮੇਰੀ ਤੇਰੀ ਅੰਮੀ ਸੈਯਦਾ ਆਇਸ਼ਾ ਰੋ ਰੋ ਕਰਕੇ ਅੱਖਾਂ ਸਾਵਣ ਬਾਦੋਂ ਦੀਆਂ ਚੜੀਆਂ
ਚੁੰਮਦੀਆਂ ਹੀ ਬਣਾ ਲਈਆਂ ਨੇ, ਇਵੇਂ ਰੋਂਦੀਆਂ ਨੇ ਤੇ ਬਾਰ ਬਾਰ ਚਿਹਰੇ ਨੂੰ ਚੁੰਮਦੀਆਂ ਚੁੰਮਦੀਆਂ ਚਾਦਰ ਨਾਲ ਢੱਕ ਛੱਡਿਆ ਏ। ਹਜ਼ਰਤ ਅਬੂ ਬਕਰ ਸਿੱਦੀਕ ਜਲਦੀ ਨਾਲ ਘੋੜਾ ਦੌੜਾ ਕੇ ਵਾਪਸ ਆ ਰਹੇ ਨੇ, ਕੰਮ ਗਏ ਹੋਏ। ਪਤਾ ਸੀ ਨਾ ਪਿਆਰੇ ਨਬੀ ਦੀ ਤਬੀਅਤ ਬੜੀ ਨਾ ਸਾ ਦੇ, ਰਸਤੇ ਅੰਦਰ ਇੱਕ ਬੱਕਰੀਆਂ ਚਾਰਨ ਵਾਲਾ ਛੇੜੂ ਇਵੇਂ ਡਿੱਗ ਡਿੱਗ ਜਾਂਦਾ ਏ। ਹਜ਼ਰਤ ਅਬੂ ਬਕਰ ਫਰਮਾਉਂਦੇ ਨੇ, ਬੇਟਾ ਤੈਨੂੰ ਕੀ ਹੋਇਆ? ਕਹਿੰਦਾ, ਤਾਇਆ ਜੀ ਤੁਸੀਂ ਨਹੀਂ ਜਾਣਦੇ, ਅੱਜ ਜਨਾਬੇ ਰਸੂਲੁੱਲਾ ਸਾਨੂੰ ਯਤੀਮ ਕਰ ਗਏ ਨੇ, ਅੱਲਾ ਦੇ ਨਬੀ ਤਾਗੇ ਭਾਰ ਕਦੇ ਗਏ ਨੇ। ਹਜ਼ਰਤ ਅਬੂ ਬਕਰ ਸਿੱਦੀਕ ਘੋੜੇ ਨੂੰ ਦੌੜਾਇਆ, ਜਲਦੀ ਨਾਲ ਉਜਰੇ ਸਿੱਦੀਕਾ ਦੇ ਅੰਦਰ ਪਹੁੰਚੇ, ਜਾ ਕੇ ਜਲਦੀ ਨਾਲ ਚਿਹਰੇ ਤੋਂ ਪੱਲਾ ਹਟਾਇਆ, ਚਿਹਰੇ ਨੂੰ ਚੁੰਮਣ ਲੱਗ ਜਾਂਦੇ ਨੇ, ਚਿਹਰੇ ਨੂੰ ਚੁੰਮੀ ਜਾ ਰਹੇ ਨੇ, ਨਾਲੇ ਰੋਈ ਜਾ ਰਹੇ ਨੇ। ਬਾਰ ਬਾਰ ਆਪ ਦੇ ਚਿਹਰੇ ਤੇ ਸਿੱਦੀਕ ਦੇ ਆਂਸੂ ਡਿੱਗਦੇ ਪਏ ਨੇ, ਇਵੇਂ ਆਂਸੂਆਂ ਨੂੰ ਇਵੇਂ ਸਾਫ਼ ਕਰਦੇ ਪਏ ਨੇ ਕੱਪੜੇ ਨਾਲ, ਤੇ ਨਾਲ ਕਹਿੰਦੇ ਨੇ, ਅੱਲਾ ਦੇ ਨਬੀ ਜੀ, ਅੱਲਾ ਨੇ ਤੁਹਾਡੀ ਜ਼ਿੰਦਗੀ ਕਿਹੜੀ ਪਾਕੀਜ਼ਾ ਬਣਾਈ ਸੀ, ਅੱਲਾ ਨੇ ਮੌਤ ਵੀ ਕਿਹੜੀ ਸੋਹਣੀ ਤੇ ਪਾਕੀਜ਼ਾ ਬਣਾਈ ਏ। ਰੱਬ ਦੀ ਸੌ, ਅੱਜ ਦੇ ਬਾਅਦ ਅੱਲਾ ਤੁਹਾਡੇ ਤੇ ਦੋ ਮੌਤਾਂ ਕਦੀ ਵੀ ਵਾਰਦ ਨਹੀਂ ਕਰਨਗੇ, ਜੋ ਹੋਣੀ ਸੋ ਹੋ ਚੁੱਕੀ। ਕੁੱਲੂ ਨਫਸਿਲ ਜ਼ਾਇਕਤੁਲ ਮੌਤ ਕੁੱਲੂ ਮਨ ਅਲੈਹਾ ਫਾਨ ਵਯਬਕਾ ਵਜਹੁ ਰੱਬਿਕਾ ਜ਼ੁਲ ਜਲਾਲਿ ਵਲ ਇਕਰਾਮ। ਅੱਲਾਹੁ ਅਕਬਰ। ਰਜ ਰਜ ਕੇ ਚਿਹਰੇ ਨੂੰ ਚੁੰਮਿਆ ਤੇ ਚਾਦਰ ਨਾਲ ਢੱਕ ਛੱਡਿਆ ਏ। ਮਸਜਿਦ ਦਾ ਮੁਆਇਨਾ ਕਰਦੇ ਨੇ, ਉੱਥੇ ਕੁਝ ਔਰ ਹੀ ਨਜ਼ਾਰਾ ਏ। ਸਾਹਬਾਂ ਅੰਦਰ ਕੋਹਰਾਮ ਹੀ ਮਚਿਆ ਹੋਇਆ ਏ। ਹਜ਼ਰਤ ਉਮਰ ਤਲਵਾਰ ਮਿਆਨ ਚੁਨੰਗੀ ਕਰਕੇ ਸਫ਼ਾਂ ਦੇ ਦਰਮਿਆਨ ਇਵੇਂ ਦੌੜੇ ਫਿਰਦੇ ਨੇ, ਨਾਲ ਤਲਵਾਰ ਲਹਿਰਾਉਂਦੇ ਫਿਰ ਰਹੇ ਨੇ, ਨਾਲ ਹੀ ਐਲਾਨ ਕਰਦੇ ਫਿਰਦੇ ਨੇ, ਕੋਈ ਬੰਦਾ ਇਹੋ ਜਿਹਾ ਲਫ਼ਜ਼ ਬੋਲੇ, ਹਜ਼ਰਤ ਫੌਤ ਹੋ ਗਏ, ਮੈਂ ਉਹਦੀ ਗਰਦਨ ਉੜਾ ਦਿਆਂਗਾ। ਹਜ਼ਰਤ ਅਬੂ ਬਕਰ ਫਰਮਾਉਂਦੇ ਨੇ, ਇਜਲਿਸ ਯਾ ਉਮਰ, ਉਮਰ ਬੈਠ ਜਾ, ਕਮਲਾ ਤੇ ਨਹੀਂ ਹੋ ਗਏ। ਹਜ਼ਰਤ ਉਮਰ ਨਾ ਬੈਠੇ, ਅਰ ਰਹੀ ਉਲ ਮਖਤੂਮ ਵਾਲੇ ਮੌਲਾਨਾ ਸ਼ਬੀਰ ਰਹਿਮਾਨ ਮੁਬਾਰਕਪੁਰੀ ਵੀ ਲਿਖਦੇ ਨੇ, ਤੇ ਆਪਣੀ ਸ਼ੋਹਰਾ ਆ ਪਾਕ ਸੀਰਤ ਨਬੀ ਦੀ ਅੱਬਲ ਹੀ ਨਾਮ ਯਾਫਤਾ ਕਿਤਾਬ ਅਰ ਰਹੀ ਉਲ ਮਖਤੂਮ ਅੰਦਰ ਲਿਖਦੇ ਨੇ ਕਿ ਹਜ਼ਰਤ ਉਮਰ ਦੇ ਹੋਸ਼ੋ ਹਵਾਸ ਹੀ ਗੁੰਮ ਨੇ, ਹਜ਼ਰਤ ਉਮਰ ਨਾ ਬੈਠੇ। ਹਜ਼ਰਤ ਅਬੂ ਬਕਰ ਖੁਤਬਾ ਸ਼ੁਰੂ ਫਰਮਾਇਆ, ਲੋਕ ਉਮਰ ਬਨੋ ਹਟੇ, ਹਜ਼ਰਤ ਅਬੂ ਬਕਰ ਨੇ ਮਤਵਜੇ ਹੋਏ। ਇਮਾਮ ਬੁਖਾਰੀ ਨੇ ਆਪਣੀ ਸਹੀ ਅੰਦਰ ਖੁਤਬਾ ਨਕਲ ਫਰਮਾਇਆ, ਸਿੱਦੀਕ ਪੜ੍ਹਦੇ ਨੇ, ਮਨ ਕਾਲਾ ਮਿਨਕੁਮ ਯਅਬੁਦੁ ਮੁਹੰਮਦਨ ਫਇਨ ਮੁਹੰਮਦਨ ਕਦ ਮਾਤ ਵਮਨ ਕਾਲਾ ਮਿਨਕੁਮ ਯਅਬੁਦੁ ਅੱਲਾਹ ਫਇਨ ਅੱਲਾਹ ਹਯੂ ਲਾ ਯਮੂਤ। ਜਿਹੜਾ ਬੰਦਾ ਅੱਲਾ ਦੀ ਇਬਾਦਤ ਕਰਦਾ ਸੀ, ਉਹਦਾ ਰੱਬ ਹਯੂ ਕਯੂਮ ਅਬਦਾ, ਹਮੇਸ਼ਾ ਹਮੇਸ਼ ਜ਼ਿੰਦਾ, ਉਹਦੀ ਸਦਾ ਇਬਾਦਤ ਕਰੇ। ਜਿਹੜਾ ਬੰਦਾ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਇਬਾਦਤ ਕਰਦਾ ਸੀ, ਉਹ ਯਕੀਨ ਜਾਣ ਲਵੇ, ਫਇਨ ਮੁਹੰਮਦਨ ਕਦ ਮਾਤ। ਅੱਲਾ ਦੇ ਨਬੀ ਦੁਨੀਆ ਤੋਂ ਤਸ਼ਰੀਫ ਲੈ ਗਏ ਜੇ, ਨਾਲ ਹੀ ਕੁਰਾਨ ਪੜ੍ਹਦੇ ਨੇ, ਵਮਾ ਮੁਹੰਮਦੁਨ ਇਲਾ ਰਸੂਲ ਕਦ ਖਲਤ ਮਿਨ ਕਬਲਿਹਿ ਰਸੂਲ ਅਫਇਨ ਮਾਤਾ ਔ ਕੁਤਿਲਨ ਕਲਬਤੁਮ ਅਲਾ ਆਕਾਬਿਕੁਮ। ਹੁਣ ਸਿਹਾਬਾ ਨੂੰ ਗੱਲ ਸਮਝ ਆਈਏ, ਇੱਕ ਦੂਸਰੇ ਨਾਲ ਗਲੱਕੜੀਆਂ ਪਾਪਾਂ ਮਿਲਦੇ ਨੇ, ਨਾਲੇ ਐਤ ਪੜ੍ਹਦੇ ਨੇ, ਵਮਾ ਮੁਹੰਮਦੁਨ ਇਲਾ ਰਸੂਲ। ਅੱਲਾ ਦੇ ਨਬੀ ਵਾਕਿਆ ਹੀ ਦੁਨੀਆ ਤੋਂ ਚਲੇ ਗਏ ਨੇ, ਹਰ ਸਿਹਾਬੀ ਇੱਕ ਦੂਸਰੇ ਨਾਲ ਗਲੱਕੜੀਆਂ ਪਾਪਾਂ ਮਿਲਦਾ ਏ, ਨਾਲੇ ਰੋਂਦੇ ਪਹਿਲੇ, ਨਾਲੇ ਕਹਿੰਦੇ ਨੇ, ਵਮਾ ਮੁਹੰਮਦੁਨ ਇਲਾ ਰਸੂਲ।